ब्रेक तो बाद कैनेडा के स्पैशल सैगमेंट में तुहाडा स्वागत है। मैं हरविंदर कौर। हाल ही दे विच फैडरल सरकार वालों ओंटारियो सरकार दे नाल एक एग्रीमेंट साइन किया गया है, जिस तहत $379 मिलियन की इन्वेस्टमेंट की जा रही है, खास तौर पर लॉन्ग टर्म केयर होम्स के लिए। की कुछ है इस एग्रीमेंट विच खास, इस संबंधी गलबात करने लई साडे नाल जुड़ रहे ने मिनिस्टर ऑफ सीनियर्स कमल खैरा। हेलो मिनिस्टर खैरा, एंड थैंक यू सो मच फॉर टेकिंग आउट टाइम फॉर PTC. Thank you so much, Rupinder. Sat Shri Akal. It's always good to see you. Te mere walloं सारे ही दर्शकों ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ and looking forward to a good conversation. Minister, it's a pleasure to have you here. ਤੁਹਾਡੇ ਤੋਂ ਜਾਣਨਾ ਚਾਹਾਂਗੇ, ਹਾਲ ਹੀ ਦੇ ਵਿੱਚ ਅਸੀਂ ਦੇਖਿਆ ਕਿ ਫੈਡਰਲ ਗਵਰਨਮੈਂਟ ਵੱਲੋਂ ਓਨਟਾਰੀਓ ਗਵਰਨਮੈਂਟ ਦੇ ਨਾਲ ਇੱਕ ਐਗਰੀਮੈਂਟ ਸਾਈਨ ਕੀਤਾ ਗਿਆ। $379 ਮਿਲੀਅਨ ਦੀ ਜਿਹੜੀ ਇਨਵੈਸਟਮੈਂਟ ਹੈ ਉਹ ਕੀਤੀ ਜਾ ਰਹੀ ਹੈ। ਇਟਸ ਅ ਬਿਗ ਅਮਾਉਂਟ ਦੋ, ਪਰ ਫਿਰ ਵੀ ਜਾਣਨਾ ਚਾਹਾਂਗੇ ਕਿ ਕੀ ਕੁਝ ਹੈਗਾ ਇਸ ਐਗਰੀਮੈਂਟ ਦੇ ਤਹਿਤ। ਬਿਲਕੁਲ ਜੀ, ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗੀ ਜਿਵੇਂ ਤੁਸੀਂ ਜਾਣਦੇ ਹੈਗੇ ਹੋ ਇਹ ਪੈਂਡੈਮਿਕ ਦੇ ਦੌਰਾਨ ਵੀ ਨੋ ਜਸਟ ਹਾਊ ਡਿਫਿਕਲਟ ਇਟਸ ਬੀਨ ਫॉर ਸੀਨੀਅਰਸ, ਬਟ ਪਾਰਟਿਕੂਲਰਲੀ ਜਿਹੜੇ ਤੁਸੀਂ ਸੀਨੀਅਰਸ ਦੇਖੋ ਜਿਹੜੇ ਲੌਂਗ ਟਰਮ ਕੇਅਰ ਦੇ ਅੰਦਰ ਰਹਿੰਦੇ ਨੇ ਤੇ ਨਾਲੇ ਜਿਹੜੀ ਉੱਥੇ ਵਰਕਰਸ ਜਿਹੜੇ ਲੌਂਗ ਟਰਮ ਕੇਅਰ ਦੇ ਅੰਦਰ ਕੰਮ ਕਰਦੇ ਹੈਗੇ ਆ, it has shown a true reality of the ਜਿਹੜੀ tragic realities ਆਪਾਂ ਜਾਣਦੇ ਸੀ ਕਿ ਜਿਹੜੀ ਪੈਂਡੈਮਿਕ ਤੋਂ ਪਹਿਲਾਂ ਵੀ ਸੀਗੀਆਂ, but really ਉਹਨਾਂ ਨੇ ਜਿਵੇਂ ਇੱਕ ਲਾਈਟ ਸ਼ੋ ਕੀਤੀ ਹੈਗੀ ਇਹਨਾਂ ਦੇ ਉੱਤੇ। ਤੇ from the very beginning ਤੁਸੀਂ ਜਾਣਦੇ ਹੈਗੇ ਹੋ as a nurse ਮੈਂ ਆਪ ਬ੍ਰੈਂਪਟਨ ਦੇ ਅੰਦਰ ਜਿਹੜਾ ਕਿ one of the hardest hit long term care ਸੀਗਾ ਗ੍ਰੇਸ ਮੈਨਰ ਦੇ ਅੰਦਰ ਮੈਂ ਉੱਥੇ ਕੰਮ ਕੀਤਾ ਹੈਗਾ ਆ, and I can tell you those realities and tragedies are real. From the very beginning, ਤੁਸੀਂ ਜਾਣਦੇ ਸਾਡੀ ਸਰਕਾਰ has been working very closely with the provinces and territories, ਕਿਉਂਕਿ ਆਪਾਂ ਨੂੰ ਪਤਾ ਹੈ ਜਿਹੜੀ ਕਿ long term care ਦੀ delivery ਹੈਗੀ ਆ ਉਹ provincial jurisdiction ਦੇ ਅੰਦਰ ਹੈਗੀ ਆ, ਪਰ ਤਾਂ ਵੀ ਅਸੀਂ provinces ਤੇ territories ਦੇ ਨਾਲ ਕੰਮ ਕਰ ਰਹੇ ਹੈਗੇ ਆ। ਤੇ ਅਸੀਂ budget fall economic statement in 2020 ਅਸੀਂ budget ਦੇ ਅੰਦਰ $1 billion put forward ਕੀਤਾ ਸੀਗਾ for safe long term care fund, ਇਹਦੇ ਨਾਲ ਕਿ ਤੁਸੀਂ infection prevention ਅਤੇ control mechanism ਜਿਹਦੇ ਨਾਲ top up ਹੋ ਸਕਦੇ ਹੈਗੇ wages ਦੇ ਆਪਣੇ frontline staff ਨਾਲ। ਤੇ I'm so happy ਕਿ ontario ਸਰਕਾਰ ਨੇ finally ਇਹ agreement sign ਕਰ ਲਿਆ ਹੈਗਾ ਆ last week, ਤੇ ਇਹਦੇ ਨਾਲ ਅਸੀਂ $379 million ਜਿਹੜੇ ਕਿ provinces of ontario ਨੂੰ ਦੇ ਰਹੇ ਹੈਗੇ ਆ। ਇਹਦੇ ਨਾਲ province of ontario ਪੈਸੇ use ਕਰ ਸਕਦੀ ਹੈਗੀ ਆ। ਇੱਕ ਤਾਂ ਸਾਨੂੰ ਪਤਾ ਆ ਕਿ ਕਿੰਨੀ shortage ਹੈਗੀ nurses ਦੀਆਂ, PSWs ਦੀਆਂ, especially ਜਿਹੜੇ long term care ਚ ਕਰਦੇ ਹੈਗੇ ਆ, so they can use this to retain for existing staff to have wage top ups as well. ਨਾਲੇ ਹੀ ਇਹ ਜਿਹੜੇ ਕਿ PPE ਜਿਹੜੀ ਹੈਗੀ ਆ ਉਹਦੇ ਨਾਲ ਯੂਜ਼ ਕਰ ਸਕਦੇ ਹੈਗੇ ਆ, ਜਿਹੜੀ ਕਿ virtual care ਹੈਗੀ ਆ ਆਪਣੀ services for long term care homes ਉਹਦੇ ਨਾਲ ਕਰ ਸਕਦੇ ਹੈਗੇ ਆ, but it's really gonna just make sure ਕਿ ਆਪਾਂ strengthen ਕਰੀਏ certainly ਜਿਹੜੇ ਕਿ infection prevention ਅਤੇ mechanisms ਹੈਗੇ ਆ long term care ਦੇ ਅੰਦਰ। ਜੀ, ਜਿਵੇਂ ਤੁਸੀਂ ਮੈਂਸ਼ਨ ਕੀਤਾ ਕਿ ਪੈਂਡੈਮਿਕ ਦੌਰਾਨ ਅਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਲੌਂਗ ਟਰਮ ਕੇਅਰ ਦੇ। ਜਦੋਂ ਆਰਮੀ ਦੀ ਰਿਪੋਰਟਸ ਆਈਆਂ ਦੇ ਵਰ ਡਿਸਟਰਬਿੰਗ, ਉਸ ਤੋਂ ਬਾਅਦ ਇੱਕ ਉਹ ਪਿਕਚਰ ਸਾਹਮਣੇ ਆਈ ਜਿਸ ਤੋਂ ਸ਼ਾਇਦ ਕੋਈ ਵਾਕਿਫ ਨਹੀਂ ਸੀਗਾ ਕਿ ਕਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ ਲੌਂਗ ਟਰਮ ਕੇਅਰ ਦੇ ਵਿੱਚ। ਇਸ ਲਈ ਜ਼ਰੂਰੀ ਵੀ ਸੀਗਾ ਕਿ ਗੌਰ ਕੀਤਾ ਜਾਏ ਉਹਨਾਂ ਹਾਲਾਤਾਂ ਤੇ ਇਨਵੈਸਟਮੈਂਟ ਕੀਤੀ ਜਾਏ। ਬਟ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜ਼ਿਆਦਾਤਰ ਪ੍ਰੋਬਲਮ, ਕਿਉਂਕਿ ਤੁਸੀਂ ਵੀ ਕੰਮ ਕੀਤਾ ਲੌਂਗ ਟਰਮ ਕੇਅਰ ਦੇ ਵਿੱਚ, ਜ਼ਿਆਦਾਤਰ ਪ੍ਰੋਬਲਮ ਜਿਹੜੀ ਹੈਗੀ ਹੈ ਸਟਾਫਿੰਗ ਦੀ ਹੈਗੀ ਹੈ। ਤੇ ਕਿੰਨੇ ਟਾਈਮ ਦੇ ਵਿੱਚ ਹੁਣ ਇਹ ਜਿਹੜੀ ਨਵੀਂ ਇਨਵੈਸਟਮੈਂਟ ਹੈ ਇਹ ਡਿਸਟ੍ਰੀਬਿਊਟ ਕੀਤੇ ਜਾਣਗੇ ਫੰਡਸ ਤਾਂ ਜੋ ਸਟਾਫ ਦੀ ਜਿਹੜੀ ਪ੍ਰੋਬਲਮ ਹੈ ਉਸ ਨੂੰ ਕਵਰ ਅਪ ਕੀਤਾ ਜਾ ਸਕੇ? ਬਿਲਕੁਲ ਜੀ, ਤੁਸੀਂ ਬਿਲਕੁਲ ਠੀਕ ਗੱਲ ਕੀਤੀ ਹੈ ਕਿਉਂਕਿ ਲੋਕ ਮੈਂ ਨਰਸ ਰਹਿ ਚੁੱਕੀ ਹਾਂ ਬਹੁਤ ਕਾਫੀ ਸਾਲਾਂ ਤੋਂ, ਤੇ ਮੈਂ ਲੌਂਗ ਟਰਮ ਕੇਅਰ ਚ ਪਹਿਲਾਂ ਵੀ ਕੰਮ ਕੀਤਾ ਹੋਇਆ ਆ। ਤੇ ਮੈਂ ਆਹੀ ਕਹਿਣਾ ਚਾਹੂੰਗੀ ਜਿਹੜੀਆਂ ਰਿਐਲਿਟੀਜ਼ ਆਪਾਂ ਦੇਖੀਆਂ ਹੈਗੀਆਂ ਨੇ, ਵੈਦਰ ਜਿਵੇਂ ਆਪਣੀ ਮਿਲਟਰੀ ਦੀ ਰਿਪੋਰਟ ਜਿਹੜੀ ਸੀਗੀ ਉਹਦੇ ਨਾਲ, ਜਾਂ ਇਹ ਆਪਾਂ ਨੂੰ ਪਤਾ ਆ ਕਿ ਇਹ ਲੌਂਗ ਐਗਜ਼ਿਸਟਿੰਗ ਇਸ਼ੂਜ਼ ਹੈਗੇ ਆ, ਪਹਿਲਾਂ ਦੇ ਨਹੀਂ ਹੈਗੇ ਆ। ਤੇ ਅਸੀਂ provinces and territories ਦੇ ਨਾਲ ਹੁਣ ਉੱਥੋਂ ਤੋਂ ਲੈ ਕੇ ਸਪੈਸ਼ਲੀ ਪੈਂਡੈਮਿਕ ਦੇ ਅੰਦਰ ਮੈਂ ਤੁਹਾਨੂੰ ਦੱਸ ਸਕਦੀ ਹਾਂ ਅਸੀਂ ਕਿੰਨਾ ਕੰਮ ਕੀਤਾ ਆ। ਜੇ ਤੁਸੀਂ ਦੇਖੋ ਪਹਿਲਾਂ ਤੁਸੀਂ ਕਹਿ ਰਹੇ ਜਿਹੜੀ ਕਿ billions of dollars ਅਸੀਂ PPE ਚ ਦਿੱਤੇ ਸੀਗੇ provinces and territories ਨੂੰ, ਕਿ frontline staff ਸਪੈਸ਼ਲੀ ਜਿਹੜੇ ਕਿ ਆਪਣੇ frontline heroes day in and day out ਕੰਮ ਕਰ ਰਹੇ ਹੈਗੇ ਆ, ਉਹਨਾਂ ਦੀ ਪ੍ਰੋਟੈਕਸ਼ਨ ਲਈ ਉਹ ਸਪੋਰਟ ਹੈਗੇ। ਅਸੀਂ ਆਫ ਕੋਰਸ ਜਿਵੇਂ ਮੈਂ ਕੀ ਕਹਿੰਦੇ ਹੈਲਥ ਹਿਊਮਨ ਰਿਸੋਰਸਿਸ ਭੇਜਿਆ, ਜਿਵੇਂ ਤੁਸੀਂ ਮਿਲਟਰੀ ਦੀ ਗੱਲ ਕੀਤੀ, ਰੈੱਡ ਕਰਾਸ ਦੀ ਗੱਲ ਕੀਤੀ, ਅਸੀਂ ਥਰੂ ਆਊਟ ਦ ਕੰਟਰੀ ਜਿਹੜੇ ਪ੍ਰੋਵਿੰਸਿਸ ਨੂੰ ਲੋੜ ਪਈ ਆ ਅਸੀਂ ਉਹਨਾਂ ਦੇ ਨਾਲ ਰਹਿ ਚੁੱਕੇ ਹੈਗੇ ਆ। ਤੇ ਇਹਦੇ ਨਾਲ ਹੀ ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਜਿਹੜਾ ਕਿ ਇੱਕ ਤਾਂ ਸੇਫ ਲੌਂਗ ਟਰਮ ਕੇਅਰ ਫੰਡ ਜਿਹੜਾ ਕਿ ਅਸੀਂ $1 billion ਪੁੱਟ ਫਾਰਵਰਡ ਕੀਤਾ, ਤੇ ਨਾਲ ਹੀ ਨਾਲ ਅਸੀਂ $3 billion ਵੀ ਪੁੱਟ ਫਾਰਵਰਡ ਕੀਤਾ ਹੈਗਾ ਆ ਟੂ ਇਨਸ਼ੋਰ ਕਿ ਜਿਹੜੇ ਸਟੈਂਡਰਡਸ ਆਫ ਕੇਅਰ ਹੈਗੇ ਆ ਲੌਂਗ ਟਰਮ ਕੇਅਰ ਦੇ ਅੰਦਰ ਉਹ ਵੀ ਮੈਟ ਹੋਣ, and to make sure that there's permanent changes that are made।
ਉਹ ਕੰਮ ਹਾਲੇ ਚੱਲ ਰਿਹਾ ਹੈਗਾ ਤੇ ਮੈਂ ਆਸ ਕਰਦੀ ਹਾਂ ਹੋਪ ਕਰਦੀ ਹੈਗੀ ਆ ਕਿ ਜਿਵੇਂ ਅਸੀਂ ਪਹਿਲਾਂ ਐਗਰੀਮੈਂਟ ਸਾਈਨ ਕੀਤੇ ਹੈਗੇ I mean I would like to say ਰੁਪਿੰਦਰ 2020 September ਦੇ ਅੰਦਰ ਇਹ $1 billion ਅਸੀਂ put aside ਕੀਤਾ ਸੀਗਾ and I'm it took a while for provinces to sign but I'm glad they finally signed up to make sure ਕਿ ਉਹ support ਜਿਹੜੇ ਕਿ ਆਪਣੀ wages ਤੁਸੀਂ ਜਿਹੜੇ there's a huge problem right now ਜੇ ਤੁਸੀਂ retaining and retention of nurses and PSW staff ਆਪਾਂ ਦੇਖਿਆ ਉਹਨਾਂ ਨੇ ਦਿਨ ਰਾਤ ਕੰਮ ਕੀਤਾ ਹੈਗਾ ਆ to make sure ਕਿ ਮੈਂ ਤੁਸੀਂ ਤੇ ਆਪਣੀ community safe ਰਹਿ ਚੁੱਕੇ ਤੇ ਹੁਣ ਵੀ ਕਰ ਰਹੇ ਹੈਗੇ ਆ so this money can be rolled out it's with the province right now they can actually roll that out as soon as possible But Minister, every senior deserve that appropriate care. ਇਹ agreement ਅਸੀਂ ਦੇਖਿਆ ਕਿ ਓਨਟਾਰੀਓ ਨਾਲ ਸਾਈਨ ਹੋਇਆ ਹੈ ਪਰ ਜਿਸ ਤਰ੍ਹਾਂ ਚਾਈਲਡ ਕੇਅਰ ਐਗਰੀਮੈਂਟਸ ਦੀ ਗੱਲ ਕਰੀਏ ਜੋ ਵੱਖ-ਵੱਖ ਪ੍ਰੋਵਿੰਸਸ ਦੇ ਨਾਲ ਸਾਈਨ ਹੋਏ ਨੇ ਕਿ ਐਸੇ ਤਰ੍ਹਾਂ ਦਾ ਸੀਨੀਅਰਸ ਦੇ ਲਈ ਐਗਰੀਮੈਂਟ ਵੱਖ-ਵੱਖ ਪ੍ਰੋਵਿੰਸਸ ਦੇ ਨਾਲ ਸਾਈਨ ਕੀਤਾ ਜਾਏਗਾ Absolutely. ਅਸੀਂ ਕਈ provinces ਨਾਲ already sign ਕਰ ਚੁੱਕੇ ਹੈਗੇ ਆ agreement already. ਤੇ Ontario was of course ਕਿਉਂਕਿ ਮੈਨੂੰ ਆਪ ਪਤਾ ਹੈ ਮੈਂ ਇੱਥੇ ਕੰਮ ਕੀਤਾ ਹੈ ਤੇ one of the largest provinces ਜਿੱਥੇ ਅਸੀਂ ਇਹ particularly ਜਿਹੜੀ tragic realities ਆਪਾਂ ਦੇਖੀਆਂ ਨੇ ਇਹ ਉੱਭਰ ਕੇ ਆਈਆਂ ਨੇ and I'm just so happy that finally Ontario came on board to do that and ਅਸੀਂ ਪਹਿਲਾਂ ਤੋਂ ਲੈ ਕੇ ਹੁਣ ਤੱਕ ਜਿਵੇਂ ਤੁਸੀਂ ਆਪ ਹੀ ਕਿਹਾ ਹੈਗਾ child care agreements ਜਿਹੜੇ ਕਿ ਅਸੀਂ last year put forward ਕੀਤਾ ਸੀਗਾ to ensure that there's childcare becomes a reality for kids throughout the country and Ontario finally came on board to do just that and this is a work that is ongoing ਅਸੀਂ provinces and territories ਨਾਲ ਹਮੇਸ਼ਾ ਹੀ ਕੰਮ ਕਰਦੇ ਆ ਰਹੇ ਹੈਗੇ ਤੇ ਉਹੀ ਕੰਮ ਕਰਦੇ ਰਵਾਂਗੇ but this work is already happening and I hope ਕਿ ਹੋਰ ਤੇ ਜਿਹੜੀ ਕਿ provinces ਰਹਿ ਗਏ ਨੇ ਉਹ ਵੀ ਛੇਤੀ ਤੋਂ ਛੇਤੀ ਇਹ agreement sign ਕਰਕੇ make sure ਕਿ ਆਪਣੇ ਜਿਹੜੀ seniors ਨੇ because end of the day we have to take care and protect those most vulnerable seniors particularly those living and working in long-term care homes and that's exactly what we're delivering on ਬਟ ਮਿਨਿਸਟਰ ਲੇਟੈਸਟ ਰਿਪੋਰਟਸ ਦੇ ਆਧਾਰ ਤੇ ਇਹ ਜਿਹੜਾ ਕੰਮ ਹੈਗਾ ਕੀਤਾ ਜਾ ਰਿਹਾ ਇਨਵੈਸਟਮੈਂਟ ਕੀਤੀ ਜਾ ਰਹੀ ਹੈ ਬਟ ਜਿਹੜੀ ਲੇਟੈਸਟ ਅਸੀਂ ਕਹੀਏ ਰੀਸੈਂਟਲੀ ਜੋ ਸੈਂਸਸ ਰਿਪੋਰਟ ਆਈ ਹੈ ਉਹਦੇ ਇਹ ਦੱਸਦੀ ਹੈ ਕਿ ਆਉਣ ਵਾਲੇ ਕੁਝ ਸਾਲਾਂ ਵਿੱਚ 85 ਸਾਲ ਤੋਂ ਉੱਪਰ ਦੇ ਸੀਨੀਅਰਸ ਦੀ ਜਿਹੜੀ ਗਿਣਤੀ ਹੈ ਕੈਨੇਡਾ ਵਿੱਚ ਵੱਧ ਜਾਏਗੀ ਤੇ ਉਸ ਸੈਂਸਸ ਰਿਪੋਰਟ ਨੂੰ ਦੇਖਦੇ ਹੋਏ ਕਿਉਂਕਿ ਤੁਸੀਂ ਮਿਨਿਸਟਰ ਆਫ ਸੀਨੀਅਰ ਹੈਗੇ ਹੋ ਤੁਹਾਨੂੰ ਕੀ ਕੁਝ ਲੱਗਦਾ ਹੈ ਕਿ ਕਿਸ ਤਰ੍ਹਾਂ ਤਿਆਰ ਕਰਨਾ ਪਏਗਾ ਕੈਨੇਡਾ ਨੂੰ ਆਪਣੇ ਆਪ ਨੂੰ ਬਿਲਕੁਲ ਤੁਸੀਂ ਬਿਲਕੁਲ ਠੀਕ ਗੱਲ ਕੀਤੀ ਹੈ ਇਹ ਕੋਈ ਸਰਪ੍ਰਾਈਜ਼ ਨਹੀਂ ਹੈਗਾ ਆਪਾਂ ਜਾਣਦੇ ਹੈਗੇ ਆ ਕੈਨੇਡਾ ਵੀ ਹੈਵ a number of seniors ਜਿਹੜੀ ਕਿ exponential growth ਆਪਾਂ ਦੇਖ ਰਹੇ ਹੈਗੇ ਆ when the next 10-20 years this is going to be our seniors are going to be the majority of the Canadian population ਇਹਦੇ ਨਾਲ ਅਸੀਂ ਕਾਫੀ ਚੀਜ਼ਾਂ ਕਰ ਰਹੇ ਹੈਗੇ ਆ first and foremost we know we need people right so of course ਜਿਹੜੀ ਸਾਡੀ immigration policies ਨੇ to make sure particularly to serve and ensure that those seniors are supported ਆਪਾਂ ਦੇਖਿਆ ਸਭ ਤੋਂ ਜ਼ਿਆਦਾ ਨੰਬਰ ਵਧਾਏ ਨੇ immigration ਦੇ ਪਰ ਜਿਹੜੇ ਤੁਸੀਂ ਸੀਨੀਅਰਸ ਦੀ ਗੱਲ ਕਰ ਰਹੇ ਹੈਗੇ ਹੋ ਪਹਿਲਾਂ ਮੈਂ ਦੱਸਣਾ ਚਾਹੂੰਗੀ one of the very first things ਸਾਡੀ ਸਰਕਾਰ ਨੇ back in 2015 ਚ ਲੈ ਕੇ ਹੁਣ ਤੱਕ ਅਸੀਂ ਪਹਿਲਾਂ ਤਾਂ ਜਿਹੜੀ ਕਿ OAS ਤੇ GIS ਤੇ ਜਿਹੜੇ eligibility ਸੀਗਾ 67 to 65 ਕੀਤਾ ਫਿਰ ਅਸੀਂ increase ਕੀਤੀ guaranteed income supplement ਜਿਹਦੇ ਨਾਲ 900,000 seniors ਹੈਗੇ ਆ they were actually well off and had more support ਇਹਦੇ ਕਰਕੇ 45,000 seniors actually came out of poverty ਜਿਹੜਾ ਤੁਸੀਂ ਗੱਲ ਕੀਤੀ ਹੈਗੀ ਆ to make sure ਆਪਾਂ of course we need to make sure there's seniors that need to live and support long-term care homes but more and more seniors actually want to live in their own homes and in their communities ਤੇ ਆਪਾਂ ਚਾਹੁੰਦੇ ਆ ਕਿ ਆਪਾਂ ਉਹ support ਕਿਵੇਂ ਕਰੀਏ from the very beginning 2017 ਦੇ ਅੰਦਰ ਅਸੀਂ provinces of the territories now we signed a home care agreement billions of dollars of home care agreement with provinces and territories to ensure ਕਿ ਆਪਾਂ ਨੂੰ better support ਮਿਲੇ ਪਰ ਇਹਦੇ ਨਾਲ ਹੀ ਬਜਟ ਬਜਟ ਨਹੀਂ ਜਿਹੜਾ ਕਿ ਪਿਛਲੇ ਸਾਲ ਦਾ ਬਜਟ ਸੀਗਾ in budget 2021 ਅਸੀਂ ਦੇਖਿਆ we actually put aside $90 million for age while at home initiative ਜਿਹਦੇ ਕਰਕੇ ਜਿਹੜੇ ਕਿ that money will be rolling out of course this year ਤੇ ਇਹਦੇ ਨਾਲ ਜਿਹੜੇ ਕਿ senior serving organizations ਹੈਗੇ ਆਪਾਂ ਉਹਨਾਂ ਨੂੰ strengthen ਕਰਕੇ to make sure ਕਿ ਆਪਣੇ seniors ਕਿਵੇਂ community ਚ ਰਹੀਏ ਇਹਦੇ ਨਾਲ ਹੀ ਜਿਹੜਾ ਤੁਸੀਂ ਬਜਟ ਜਿਹੜਾ ਕਿ ਹੁਣੇ ਡੈਪੂਟੀ ਪ੍ਰਾਈਮ ਮਿਨਿਸਟਰ ਐਂਡ ਮਿਨਿਸਟਰ ਆਫ ਫਾਈਨੈਂਸ ਨੇ ਪ੍ਰੈਜ਼ੈਂਟ ਕੀਤਾ ਹੈਗਾ 2 ਹਫ਼ਤੇ ਪਹਿਲਾਂ ਇਹਦੇ ਅੰਦਰ ਵੀ ਕਾਫੀ ਮੈਜਰਸ ਨੇ ਟੂ ਇਨਸ਼ੋਰ ਕਿ ਹਾਊ ਡੂ ਵੀ ਕੀਪ ਸੀਨੀਅਰਸ ਐਟ ਹੋਮ ਜਿਹੜਾ ਕਿ ਹੋਮ ਐਕਸੈਸਿਬਿਲਿਟੀ ਕ੍ਰੈਡਿਟ ਹੈਗਾ ਉਹ ਅਸੀਂ ਡਬਲ ਕੀਤਾ ਹੈਗਾ ਇਹਦੇ ਨਾਲ ਹੀ we put forward a multi-generational home credit ਜਿਹੜਾ ਕਿ ਤੁਸੀਂ ਜਾਣਦੇ ਸਾਡੀ communities ਚ big deal ਕਿ ਜਿਹੜੇ ਕਿ ਆਪਣੇ ਬਜ਼ੁਰਗ ਫੈਮਲੀਆਂ
10 generations, even sometimes 4 generations ਇਕੱਠੀਆਂ ਘਰ 'ਚ ਰਹਿ ਰਹੀਆਂ ਨੇ. So this is going to ensure that you can build a secondary unit to ensure that they can support at home. Part of my mandate letter, ਜਿਹੜਾ ਕਿ ਪ੍ਰਧਾਨ ਮੰਤਰੀ ਨੇ ਮੈਨੂੰ mandate letter ਲਿਖਿਆ ਹੈਗਾ, and it was of course put forward again in the budget, was around creating an aging at home benefit. So ਇਹ ਕੰਮ ਮੈਂ working alongside the Minister of Health to ensure ਕਿ ਆਪਾਂ ਹੋਰ support, ਹੋਰ ਕਿਹੜੇ benefit ਹੈਗੇ ਆ ਜਿਹੜੇ ਆਪਾਂ seniors ਨੂੰ ਦੇ ਸਕਦੇ ਹੈਗੇ ਆ federal ਸਰਕਾਰ ਵੱਲੋਂ, to ensure that they can stay as long as they want in their own communities. ਤੇ ਜਿਵੇਂ ਤੁਸੀਂ ਦੱਸਿਆ, we know seniors ਹੈਗੇ ਆ ਉਹ ਜ਼ਿਆਦਾ ਉਹਨਾਂ ਦੀ ਉਮਰ ਵੱਧ ਵੀ ਰਹੀ ਹੈਗੀ ਆ, ਉਹ ਜ਼ਿਆਦਾ ਰਹਿ ਰਹੇ ਹੈਗੇ ਆ, which is a good thing. ਪਰ ਆਪਾਂ ਨੂੰ make sure ਕਰਨਾ ਪੈਣਾ ਹੈ ਕਿ we build sustainable communities. Housing ਦੀ ਜੋ ਤੁਸੀਂ ਗੱਲ ਕਰੋ ਤਾਂ of course it's a big deal in Brampton, and we often had many conversations on housing. But ਜਿਹੜਾ ਕਿ ਆਪਣਾ rapid housing initiative ਹੈਗਾ ਆ, ਇਹਦੇ ਅੰਦਰ particular covered ਹੈਗਾ for seniors to make sure ਕਿ ਆਪਾਂ we build resilient communities. ਆਪਾਂ ਨੂੰ, we can build as many hospitals and institutions and long-term care. We're going to need that for people that need that support. But we need to make sure we build resilient communities. ਆਪਾਂ ਲੋਕਾਂ ਨੂੰ ਕਿਵੇਂ ਆਪਣੇ seniors ਨੂੰ ਉੱਥੇ ਰੱਖ ਸਕਦੇ ਹੈਗੇ ਆ. So there's a lot in the budget, as I just mentioned, and a lot of work ahead of us. ਤੇ ਇਹਦੇ ਨਾਲ ਹੀ ਜਿਹੜਾ ਕਿ ਆਪਣੀ old age security ਹੈਗੀ ਆ, ਜਿਹੜੇ ਕਿ ਆਪਣੇ 75 plus seniors ਹੈਗੇ ਆ, ਉਹਨਾਂ ਦੀ 10% increase summer ਵੀ ਹੋ ਰਹੀ ਹੈਗੀ ਆ, ਕਿਉਂਕਿ ਆਪਾਂ ਪਤਾ ਜਿਵੇਂ seniors ਹੋਰ as they age, one of the needs we grow ਜ਼ਿਆਦਾ ਹੁੰਦੀਆਂ ਨੇ, they're more likely to be disabled, they're more likely to have more health challenges. So ਅਸੀਂ ਚਾਹੁੰਦੇ ਆ ਉਹਦੇ ਹੀ ਨਾਲ ਅਸੀਂ ਉਹ ਵੀ increase ਕਰ ਰਹੇ ਹੈਗੇ. So there's many things in the budget, and this is the work that we're committed to, and we're going to make sure we deliver on. Definitely. Well, Minister, thank you so much for taking our time for PTC and talking about this new agreement and investment being done with Ontario. Thank you so much. We appreciate it. Thank you so much, Rupanda. It's always good to see you. This Saturday, Sat Sri Akal. So, ਹੁਣ ਤੱਕ ਲਈ